वाहिगुरु जी का खालसा, वाहिगुरु जी की फतेह। मैं थोड़ी होस्ट रीत कौर, न्यूज़ टीवी 84 द नाल। व्यूअर्स, नवंबर 1984 की सिख नसलकुशी 30 साल हो गए हैं। दुनिया भर में इस सिख नसलकुशी की याद और सिख कौम इंसाफ दवाने लिए अड अड प्रोग्राम उलीके गए। आस्ट्रेलिया दे विच मेलबोर्न एरिए दियां सिख संगतां ने सिख नसलकुशी के मुद्दे नूं हाईलाइट करन लई बहुत ही सुचज्जा प्रोग्राम उलीकिया। 13 दिसंबर नूं सिख जेनोसाइड मैंबर्स मार्च का आयोजन किया गया, जिस विच बहुत वड्डी गिनती दे विच सिख संगतां ने शमूलियत की। इस सिख जेनोसाइड मैंबर्स मार्च नूं इंटरनेशनल सिख लीडर अते आस्ट्रेलिया लॉ मेकरस वल्लों संबोधित किया गया। आज असी इस सिख जेनोसाइड मैंबर्स मार्च अते होर पंथक मुद्दों संबंधी मेलबोर्न तो सरदार हरकीरत सिंह अजनोहा नाल विशेष गलबात करन जा रहे हां। सरदार अजनोहा सुप्रीम सिख काउंसिल ऑफ आस्ट्रेलिया दे जनरल सैकटरी हैं और विरासत पंजाबी रेडियो दे ब्रॉडकास्टर भी हैं। तो सानू हुण आस्ट्रेलिया तो लाइन से जुड़ चुके हैं एंड मेलबोर्न तो स्पैशल लाइन से जुड़ चुके हैं सरदार अजनोहा जी। भाई साहब, वाहिगुरु जी का खालसा, वाहिगुरु जी की फतेह। हाँ जी, सारे श्रोतियां नु जी वाहिगुरु जी का खालसा, वाहिगुरु जी की फतेह। जी अजनोहा जी, सब तो पहला तो असि टीवी 84 दे दर्शकां दे पहली बार रूबरू होण ते तुहानू असि थारा बहुत बहुत स्वागत करते हाँ। एंड सेकंडली, क्योंकि तुसी जी रीत कौर जी, जी हेलो जी, बहुत बहुत धन्यवाद जी। असि टीवी 84 दा बहुत बहुत धन्यवादी हाँ जी। तुसी पहला भी जरा सिख जेनोसाइड रिमेंबरेंस मार्च बारे भी गलबात की, डॉक्टर अमरजीत सिंह होरी भी काफी सपोर्ट की है, ते हुण जी तुसी टाइम दे रहे हैं, मेनी थैंक्स जी। तो अजनोहा जी, सब तो पहले यही जानना चाहवा, क्योंकि तुसी मेलबोर्न दे विच वसदे हो, सो वी वुड लाइक टू आस्क यू अबाउट इट, उत्थे सिख ने उन्हां बारे सानू जानकारी दो कि उत्थे किन्ने क सिख रहंदे ने, कदों तो रहंदे ने, आल्सो ऑन द लाइक पिशोकर एंड लाइक वाज देयर प्रोफेशनल इन आस्ट्रेलिया। जी रितु जी, जिहड़ा आस्ट्रेलिया दे विच सिखां दी आबादी है जी, नीयरली 1850s दे अराउंड तों हिस्ट्री हैगी है जी। जदों इत्थे ब्रिटिश आए आ उस तों थोड़ी देर बाद ही वैसे तो जेडे सबूत मिलते हैं वह तो 1700 तो बाद भी है कि सिख उदो आए हैं, जरा पहला HM कैलकटा जरा पहला शिप आया, उस तो बाद तकरीबन नियरली लास्ट 100 ईयर तो इतने सिख है ने जी। बट फ्रॉम द लास्ट 8-9 साल तो जदों तो अपने नौजवान साढ़े भैन भरा स्टूडेंट बन के इतने आए हैं जी, उन्होंने पढ़ाइया इतने कीतिया यूनिवर्सिटीज कॉलेजेस दे विच। नियरली जिहड़ी मेलबर्न दी कह लईए अराउंड 40,000 सिख जिहड़े आ जी, मेलबर्न दे अराउंड वसदे आ 40,000 सिख जिहड़े आ जी। ते जे उहनां दी गल करिए ते सारे एजुकेटेड सिख हैगे आ जी, क्योंकि स्टडी दे लई उह इत्थे आए आ, ते काफी वधिया तौर दे उत्ते जिहड़ी नौजवानां दी सोच आ कौम दे नाल वी जुड़ी होई आ, ते वधिया ढंग दे नाल उह इक दूजे नाल वी जुड़े होए आ जी। जी वेल, थैंक यू सो मच फॉर दैट इनफॉरमेशन। अजनोहा जी, हुण असीं जो तुसीं प्रोटेस्ट कीते उस बारे गलबात करना चाहवांगे, जिस तरह 13 दिसंबर नूं तुहाडे वल्लों मेलबोर्न दे विच इक बड़ा ही जबरदस्त सिख जेनोसाइड रोस विखावा किया गया, जिस काफ़ी सिख संगतां ने शमूलियत की। असीं चाहवांगे कि तुसीं इस रोस विखावे बारे साडे दर्शकां नूं पूरे वेरवे दे नाल जानकारी दिओ। जी रिकॉर्ड जी, जिहड़ा 1984 तों लैके 2014 तक ਜਿਹੜੀ ਅਸੀਂ ਅਸੀਂ 30th ਐਨੀਵਰਸਰੀ ਆਫ ਸਿੱਖ ਜੈਨੋਸਾਈਡ ਮਨਾ ਰਹੇ ਹਾਂ। 30th ਐਨੀਵਰਸਰੀ ਜਿਹੜੀ 1984 ਦੇ ਜੂਨ ਦਾ ਹਮਲਾ ਹੋਇਆ ਉਹ ਵੀ ਸਾਡਾ ਇੱਕ ਤਰ੍ਹਾਂ ਜੈਨੋਸਾਈਡ ਸੀ। ਦੂਜਾ ਜਿਹੜਾ ਅਸੀਂ ਮੇਨ ਜਿਹੜਾ ਲੈ ਕੇ ਚੱਲਦੇ ਹਾਂ ਕਿ 31 ਅਕਤੂਬਰ ਤੋਂ ਲੈ ਕੇ 6 ਨਵੰਬਰ ਤੱਕ ਨੀਅਰਲੀ 30,000 ਸਿੱਖ ਜਿਹੜੇ ਆ ਉਹਨਾਂ ਨੂੰ ਯੋਜਨਾਬੱਧ ਤਰੀਕੇ ਦੇ ਨਾਲ ਮਾਰਿਆ ਗਿਆ। ਤਕਰੀਬਨ ਤੁਹਾਡੇ ਸਾਰੇ ਸਰੋਤੇ ਜਿੰਨੇ ਲੋਕ ਆ ਸੁਣ ਰਹੇ ਆ ਉਹ ਸਾਰੇ ਜਾਣਦੇ ਆ ਕਿ ਕਿਸ ਤਰ੍ਹਾਂ ਗਵਰਨਮੈਂਟ ਨੇ ਪੂਰੀ ਤਰ੍ਹਾਂ ਜਿਹੜੇ ਪ੍ਰੋਪਰ ਡਿਸਟ੍ਰੀਬਿਊਸ਼ਨ ਕਰਕੇ ਕਿ ਇੱਕੋ ਤਰ੍ਹਾਂ ਦੇ ਸਰੀਏ ਡਿਸਟ੍ਰੀਬਿਊਟ ਕੀਤੇ, ਪੈਟਰੋਲ ਡਿਸਟ੍ਰੀਬਿਊਟ ਕੀਤਾ, ਹੋਰ ਜਿਹੜੇ ਆਰਸਨ ਦੇ ਸਬਸਟੈਂਸਿਸ ਆ ਉਹ ਡਿਸਟ੍ਰੀਬਿਊਟ ਕਰਕੇ, ਸਿੱਖ ਜਿਹੜੀਆਂ ਵੋਟਰ ਲਿਸਟਾਂ ਵੰਡ ਕੇ, ਜਿਹੜੇ ਬਿਜ਼ਨਸ ਐਂਡ ਹੋਮਸ ਆਈਡੈਂਟੀਫਾਈ ਕਰਕੇ ਕਿਸ ਤਰ੍ਹਾਂ ਇੱਕ ਯੋਜਨਾ ਬਣਾ ਕੇ ਜੈਨੋਸਾਈਡ ਜਿਹੜੀ ਨਸਲਕੁਸ਼ੀ ਫੋਰਮ ਦੀ ਕੀਤੀ ਆ। ਤੇ ਉਹ ਜਿਹੜੇ ਅਸੀਂ 30th ਈਅਰ ਜਿਹੜਾ ਹੋ ਗਿਆ ਉਹਨੂੰ ਅਸੀਂ ਯਾਦ ਕਰਨ ਦੇ ਲਈ ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਦੇ ਲਈ, ਤੇ ਨਾਲ ਨਾਲ ਜਿਹੜੀ ਆਸਟ੍ਰੇਲੀਅਨ ਕਮਿਊਨਿਟੀ ਆ, ਨੀਅਰਲੀ ਇੱਥੇ 194 ਦੇਸ਼ਾਂ ਤੋਂ ਆ ਕੇ ਲੋਕ ਵਸੇ ਹੋਏ ਆ ਜੀ। ਮੈਲਬਨ ਸ਼ਹਿਰ ਜਿਹੜਾ ਇਸ ਚੀਜ਼ ਲਈ ਜਾਣਿਆ ਜਾਂਦਾ ਕਿ ਇੱਕ ਮਲਟੀਕਲਚਰਲ ਸ਼ਹਿਰ ਆ, ਦੁਨੀਆ ਦਾ ਸਭ ਤੋਂ ਖੂਬਸੂਰਤ ਸ਼ਹਿਰ ਆ, ਤਕਰੀਬਨ ਪਿਛਲੇ 10-15 ਸਾਲਾਂ ਤੋਂ ਇਹ ਨੰਬਰ 1 ਲਿਸਟ ਤੇ ਆ ਰਿਹਾ ਜਿਹੜੇ ਸੋਹਣੇ ਸ਼ਹਿਰ ਆ ਦੁਨੀਆ ਦੇ, ਮੋਸਟ ਵਿਜ਼ੀਬਲ ਸਿਟੀ ਆ। ਤੇ ਸਾਡਾ ਟਾਰਗੇਟ ਸੀਗਾ ਜੀ ਕਿ ਅਸੀਂ
ਜਿਹੜੀਆਂ ਇੰਨੀਆਂ ਨੈਸ਼ਨੈਲਿਟੀਜ਼ ਦੇ ਲੋਕ ਇੱਥੇ ਰਹਿ ਰਹੇ ਆ, ਲੋਕ ਉਹਨਾਂ ਨੂੰ ਵਿਜ਼ਿਟ ਕਰਨ ਦੇ ਲਈ ਆਉਂਦੇ ਆ। ਦਸੰਬਰ ਦਾ ਮਹੀਨਾ ਇੱਥੇ ਬੜਾ ਮੇਨ ਹੁੰਦਾ ਹੈ ਕ੍ਰਿਸਮਸ ਕਰਕੇ, ਤੇ ਸ਼ਹਿਰ ਪੂਰਾ ਭਰਿਆ ਹੁੰਦਾ ਜੀ। ਤੇ ਅਸੀਂ ਸਾਡਾ ਟਾਰਗੇਟ ਸੀ ਕਿ ਅਸੀਂ ਉਹਨਾਂ ਤੱਕ ਇਹ ਜਿਹੜੀ ਇਨਫੋਰਮੇਸ਼ਨ ਆ ਸਿੱਖ ਜੈਨੋਸਾਈਡ ਦੀ, ਜਿਹੜੇ ਸਿੱਖ ਮਸਲੇ ਆ ਉਹਨਾਂ ਤੱਕ ਵਧੀਆ ਢੰਗ ਦੇ ਨਾਲ ਇੱਕ ਪ੍ਰੋਪਰ ਪ੍ਰੋਗਰਾਮ ਆਰਗਨਾਈਜ਼ ਕਰਕੇ ਉਹਨਾਂ ਤੱਕ ਪਹੁੰਚਾਈਏ। ਤੇ ਫਿਰ ਇਸੇ ਕਰਕੇ ਅਸੀਂ ਜਿਹੜਾ ਇੱਥੇ ਦਾ ਫੈਡਰੇਸ਼ਨ ਸਕੁਆਇਰ ਆ, ਇੱਥੇ ਇੱਕ ਬੜੀ ਮਸ਼ਹੂਰ ਜਗ੍ਹਾ ਆ ਜਿੱਥੇ ਸਾਰੇ ਟੂਰਿਸਟ ਵੀ ਇਕੱਠੇ ਹੁੰਦੇ ਆ, ਇੱਥੇ ਆਮ ਲੋਕ ਵੀ ਉੱਥੇ ਇਕੱਠੇ ਹੁੰਦੇ ਆ। ਇੱਥੇ ਬਿਗ ਹੈਗੀ ਆ ਜਗ੍ਹਾ ਜਿੱਥੇ ਨੀਅਰਲੀ 10,000 ਦੀ ਉਹਦੀ ਕੈਪੈਸਿਟੀ ਆ, ਉੱਥੇ ਬਿਗ ਸਟੇਜ ਐਂਡ ਸਕਰੀਨ ਹੈਗਾ ਆ, ਤੇ ਉੱਥੇ ਅਸੀਂ ਇਹ ਜਿਹੜਾ ਪ੍ਰੋਗਰਾਮ ਆਰਗਨਾਈਜ਼ ਕੀਤਾ ਜੀ। ਉਸ ਤੋਂ ਪਹਿਲਾਂ ਅਸੀਂ ਜਿਹੜਾ ਇਹ ਪ੍ਰੋਗਰਾਮ ਸ਼ੁਰੂ ਕੀਤਾ ਅਸੀਂ ਸਟੇਟ ਲਾਇਬ੍ਰੇਰੀ ਆਫ ਵਿਕਟੋਰੀਆ ਤੋਂ, ਸਟੇਟ ਲਾਇਬ੍ਰੇਰੀ ਆਫ ਵਿਕਟੋਰੀਆ ਤੋਂ ਚੱਲ ਕੇ ਨੀਅਰਲੀ ਇਟ ਵਾਜ ਮੋਰ ਦੈਨ 2,000 ਪੀਪਲ ਜਿਹੜਿਆਂ ਨੇ ਇਸ ਮਾਰਚ ਦੇ ਵਿੱਚ ਸ਼ਾਮਿਲ ਹੋ ਕੇ ਸਿੱਖ ਜੈਨੋਸਾਈਡ ਰਿਮੈਂਬਰੈਂਸ ਮਾਰਚ ਦੇ ਵਿੱਚ, ਤੇ ਉਹ ਫਿਰ ਫੈਡਰੇਸ਼ਨ ਸਕੁਆਇਰ ਆਏ ਜੀ ਜਿੱਥੇ ਆ ਕੇ ਅੰਤਰਰਾਸ਼ਟਰੀ ਜਿਹੜੇ ਸਾਡੇ ਬੁਲਾਰਿਆਂ ਨੇ ਸੰਬੋਧਨ ਕੀਤਾ। ਤੇ ਰੀਤ ਕੌਰ ਜੀ, ਮੈਂ ਤੁਹਾਨੂੰ ਥੋੜੀ ਜਿਹੀ ਹੋਰ ਬੈਕਗ੍ਰਾਉਂਡ ਦੱਸਾਂ ਕਿ 1 ਨਵੰਬਰ 2012 ਜਿਹੜਾ ਅੱਜ ਤੋਂ ਤਕਰੀਬਨ 2 ਸਾਲ ਪਹਿਲਾਂ ਆਸਟ੍ਰੇਲੀਆ ਦੀ ਜਿਹੜੀ ਫੈਡਰਲ ਪਾਰਲੀਮੈਂਟ ਆ, ਕੈਨਬਰਾ ਜਿਹੜੀ ਉੱਥੇ ਦੀ ਰਾਜਧਾਨੀ ਆ, ਉਹਦੀ ਜਿਹੜੀ ਫੈਡਰਲ ਪਾਰਲੀਮੈਂਟ ਆ ਉਹਦੇ ਵਿੱਚ ਸਿੱਖ ਜੈਨੋਸਾਈਡ ਪਟੀਸ਼ਨ ਜਿਹੜੀ ਫਾਈਲ ਕੀਤੀ ਗਈ ਸੀਗੀ ਆਸਟ੍ਰੇਲੀਅਨ ਸਿੱਖਾਂ ਦੀ ਸਪੋਰਟ ਦੇ ਨਾਲ, ਮਿਸਟਰ ਵਾਰਨ ਐਂਸ਼ ਜਿਹੜੇ ਐਮ ਪੀ ਨੇ ਲਾਈਕਾਟ ਤੋਂ, ਨਾਰਥ ਕੁਈਨਜ਼ਲੈਂਡ ਦੇ ਵਿੱਚ ਇਲਾਕਾ ਲਾਈਕਾਟ ਉੱਥੋਂ ਉਹ ਐਮ ਪੀ ਨੇ, ਤੇ ਉਹਨਾਂ ਦੀ ਹੈਲਪ ਦੇ ਨਾਲ ਅਸੀਂ ਜਿਹੜੀ ਪਟੀਸ਼ਨ ਟੇਬਲ ਕਰਨ ਦੇ ਵਿੱਚ ਕਾਮਯਾਬ ਹੋਏ ਸੀ ਜੀ। ਤੇ ਅਸੀਂ ਉਸਦੇ ਉੱਤੇ ਤਕਰੀਬਨ ਪਿਛਲੇ 2 ਸਾਲਾਂ ਤੋਂ ਕੰਮ ਕਰ ਰਹੇ ਹਾਂ, ਪੂਰੇ ਆਸਟ੍ਰੇਲੀਆ ਵਾਈਡ ਘੁੰਮ ਕੇ ਐਮ ਪੀਜ਼ ਨੂੰ ਮਿਲ ਰਹੇ ਹਾਂ, ਤੇ ਸਾਨੂੰ ਕਾਫੀ ਵਧੀਆ ਉਹਦੀ ਜਿਹੜੀ ਸਪੋਰਟ ਮਿਲ ਰਹੀ ਆ ਜੀ। ਤੇ ਨੀਅਰਲੀ ਮੋਰ ਦੈਨ 50 ਐਮ ਪੀਜ਼ ਨੂੰ ਅਸੀਂ ਮਿਲ ਚੁੱਕੇ ਹਾਂ, ਤੇ ਸਾਡਾ ਇਹ ਵੀ ਮਕਸਦ ਸੀ ਕਿ ਜਿਹੜੀ ਆਸਟ੍ਰੇਲੀਆ ਦੀਆਂ ਤਿੰਨੇ ਪਾਰਟੀਜ਼ ਨੇ, ਲਿਬਰਲ ਪਾਰਟੀ ਆਫ ਆਸਟ੍ਰੇਲੀਆ, ਆਸਟ੍ਰੇਲੀਅਨ ਲੇਬਰ ਪਾਰਟੀ ਤੇ ਆਸਟ੍ਰੇਲੀਅਨ ਗ੍ਰੀਨਸ ਜਿਹੜੇ ਆ, ਇਹ ਤਿੰਨਾਂ ਹੀ ਮੇਨ ਪਾਰਟੀਜ਼ ਨੇ, ਵੀ ਅਸੀਂ ਇਹਨਾਂ ਦੀ ਸ਼ਮੂਲੀਅਤ ਕਿਸੇ ਨਾ ਕਿਸੇ ਪ੍ਰੋਗਰਾਮ ਦੇ ਵਿੱਚ ਕਰੀਏ, ਤਾਂ ਕਿ ਜਿਹੜੀ ਅਵੇਅਰਨੈਸ ਆ ਉਹ ਪ੍ਰੋਪਰ ਢੰਗ ਦੇ ਨਾਲ ਜਿਹੜੇ ਲਾਅ ਮੇਕਰ ਸਾਡੇ ਐਮ ਪੀਜ਼ ਆ ਉਹਨਾਂ ਤੱਕ ਇਹ ਜਿਹੜੀ ਜਾਣਕਾਰੀ ਪਹੁੰਚੇ। ਤੇ ਫਿਰ ਅਸੀਂ ਜਿਹੜਾ ਇਹ ਪ੍ਰੋਗਰਾਮ ਜਿਹੜੀ ਸਿੱਖ ਜੈਨੋਸਾਈਡ ਰਿਮੈਂਬਰੈਂਸ ਡੇ ਕਹਿ ਲਈਏ ਜਾਂ ਸਿੱਖ ਜੈਨੋਸਾਈਡ ਰਿਮੈਂਬਰੈਂਸ ਮਾਰਚ ਕੀਤੀ ਆ, ਉਸਦੇ ਵਿੱਚ ਇਹਨਾਂ ਤਿੰਨੇ ਹੀ ਪਾਰਟੀਜ਼ ਦੇ ਜਿਹੜੇ ਪ੍ਰਮੁੱਖ ਮੈਂਬਰ ਸੀ, ਮਿਸਟਰ ਵਾਰਨ ਐਂਸ਼ ਲਿਬਰਲ ਪਾਰਟੀ ਦੇ, ਮਿਸਟਰ ਰੌਬ ਮਿਚਲ ਲੇਬਰ ਪਾਰਟੀ ਦੇ, ਤੇ ਸੈਨੇਟਰ ਜੈਨਟ ਰਾਈਸ ਜਿਹੜੇ ਗ੍ਰੀਨ ਪਾਰਟੀ ਦੇ, ਉਹ ਤਿੰਨੇ ਹੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਏ, ਉਹਨਾਂ ਨੇ ਸਪੀਚਸ ਵੀ ਦਿੱਤੀਆਂ, ਤੇ ਨਾਲ ਨਾਲ ਉਹ ਇਸ ਮਾਰਚ ਨੂੰ ਉਹਨਾਂ ਨੇ ਲੀਡ ਵੀ ਕੀਤਾ। ਤੇ ਨਾਲ ਹੋਰ ਖੁਸ਼ੀ ਦੀ ਗੱਲ ਹੋਈ ਕਿ ਐਮ ਪੀ ਜਗਮੀਤ ਸਿੰਘ ਹੋਰੀ ਓਨਟਾਰੀਓ ਕੈਨੇਡਾ ਤੋਂ ਉਹ ਇਸ ਪ੍ਰੋਗਰਾਮ ਦੇ ਉਚੇਚੇ ਤੌਰ ਤੇ ਸ਼ਾਮਿਲ ਹੋਏ, ਤੇ ਹਰਿੰਦਰ ਸਿੰਘ ਹੋਰੀ ਜਿਹੜੇ ਸਿੱਖ ਰਿਸਰਚ ਇੰਸਟੀਚਿਊਟ ਦੇ ਨੇ, ਜਤਿੰਦਰ ਸਿੰਘ ਜਿਹੜੇ ਸਿੱਖ ਫੋਰ ਜਸਟਿਸ ਦੇ ਨੇ, ਉਹ ਇਸ ਪ੍ਰੋਗਰਾਮ ਦੇ ਵਿੱਚ ਪ੍ਰੋਪਰਲੀ ਜਿਹੜਾ ਉਹਨਾਂ ਨੇ ਇਸ ਸੰਗਤਾਂ ਨੂੰ ਸੰਬੋਧਨ ਕੀਤਾ ਜੀ। ਇਹ ਬੈਕਗ੍ਰਾਉਂਡ ਸੀ ਜੀ ਸਾਰੀ ਇਸ ਮਾਰਚ ਦਾ, ਸਾਡਾ ਮੋਟਿਵ ਇਹ ਸੀ ਜੀ। ਤੇ ਇਸ ਮਾਰਚ ਬਾਰੇ ਆ ਹੈ ਵਨ ਮੋਰ ਕੁਐਸਚਨ ਵੀਰ ਜੀ, ਜਿਸ ਤਰ੍ਹਾਂ ਕਾਫੀ ਸਾਰੇ ਇੰਡੀਆ ਦੇ ਵਿੱਚ ਅਸੀਂ ਤਾਂ ਸਿੱਖ ਜਿਹੜੇ ਅਸੀਂ ਸਫ਼ਰ ਕਰਦੇ ਹੀ ਹਾਂ, ਪਰ ਲਾਈਕ ਦੇ ਸੋ ਮੈਨੀ ਅਦਰ ਨੈਸ਼ਨੈਲਿਟੀ, ਸੋ ਮੈਨੀ ਅਦਰ ਮਾਈਨੋਰਿਟੀਜ਼ ਜਿਹੜੀਆਂ ਵਾ ਇੰਡੀਆ ਦੇ ਵਿੱਚ, ਉਹ ਵੀ ਸਫ਼ਰ ਕਰਦੀਆਂ। ਕਿਸੇ ਹੋਰ ਜਥੇਬੰਦੀ, ਕਿਸੇ ਹੋਰ ਕੌਮ ਦੇ ਲੋਕ ਵੀ ਆਏ ਸੀਗੇ ਇਸ ਇਸ ਮਾਰਚ ਦੇ ਵਿੱਚ ਸਾਡੇ ਨਾਲ ਹੈਲਪ ਕਰਨ ਲਈ, ਸਾਡੇ ਨਾਲ ਗੱਲਬਾਤ ਕਰਨ ਲਈ ਜਾਂ ਆਪਣੇ ਮੁੱਦਿਆਂ ਨੂੰ ਸਾਹਮਣੇ ਰੱਖਣ ਲਈ? ਜੀ ਰਿਕੋ ਜੀ, ਇਹ ਜਿਹੜੀ ਮਾਰਚ ਦੇ ਵਿੱਚ ਅਸੀਂ ਜਿਹੜੀ ਅਰਮੀਨੀਅਨ ਕਮਿਊਨਿਟੀ ਨੂੰ ਇਨਵਾਈਟ ਕੀਤਾ ਸੀ ਜੀ, ਬੋਸਨੀਅਨ ਮੁਸਲਿਮਸ ਜਿਨ੍ਹਾਂ ਦਾ ਇੱਥੇ ਆਸਟ੍ਰੇਲੀਆ ਦੇ ਵਿੱਚ ਉਹਨਾਂ ਦੀ ਨਸਲਕੁਸ਼ੀ ਨੂੰ ਮਾਨਤਾ ਪ੍ਰਾਪਤ ਹੈ ਜੀ, ਤਕਰੀਬਨ 2-3 ਸਾਲ ਪਹਿਲਾਂ ਹੋਈ ਆ, ਉਹਨਾਂ ਨੂੰ ਨਾਲ ਤਮਿਲ ਕਮਿਊਨਿਟੀ ਨੂੰ, ਨਾਲ ਕ੍ਰਿਸਚਨ ਕਮਿਊਨਿਟੀ, ਨਾਲ ਜੂਇਸ਼ ਕਮਿਊਨਿਟੀ, ਤੇ ਇਹ ਸਾਰਿਆਂ ਨੂੰ ਜਿੰਨੇ ਜਿੰਨੇ ਵੀ ਉੱਥੇ ਹਿੰਦੁਸਤਾਨ ਦੇ ਵਿੱਚ ਸਫ਼ਰ ਕੀਤਾ ਹੋਵੇ ਜਾਂ ਜਿਨ੍ਹਾਂ ਨੇ ਵਰਲਡ ਵਾਈਡ ਕਿਤੇ ਵੀ ਜੈਨੋਸਾਈਡ ਤੋਂ ਪ੍ਰਭਾਵਿਤ ਹੋਏ ਹੋਣ, ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਸੀ ਜੀ। ਤੇ ਸਾਨੂੰ ਬੜੀ ਖੁਸ਼ੀ ਹੋਈ ਕਿ ਉਹਨਾਂ ਦੀ ਸਾਨੂੰ ਸਪੋਰਟ ਵੀ ਮਿਲੀ ਜੀ, ਤੇ ਉਹਨਾਂ ਦੇ ਜਿਹੜੇ ਲੀਡਰ ਸੀਗੇ ਉਹਨਾਂ ਨੇ ਵੀ ਸਟੇਜ ਤੋਂ ਸੰਬੋਧਨ ਕੀਤਾ ਜੀ। ਤੇ ਇੱਥੇ ਦੀ ਜਿਹੜੀ ਐਬੋਰੀਜਨਲ ਕਮਿਊਨਿਟੀ ਆ ਉਹਨਾਂ ਨੇ ਸਾਨੂੰ ਖਾਸ ਤੌਰ ਤੇ ਆਪਣੀ ਸਪੋਰਟ ਦਿੱਤੀ ਕਿ ਅਸੀਂ ਇਸ ਕਮਿਊਨਿਟੀ ਦੇ ਨਾਲ ਕਦੀ ਵੀ ਲੋੜ ਪਵੇ ਕੋਈ ਇੰਟਰਨੈਸ਼ਨਲ ਤੌਰ ਤੇ ਮੁੱਦਾ ਰੇਜ਼ ਕਰਨ ਦੀ, ਉਹਦੇ ਵੀ ਉਹਨਾਂ ਨੇ ਸਪੋਰਟ ਦਿੱਤੀ। ਤੇ ਨਾਲ ਨਾਲ ਐਮਨੈਸਟੀ ਇੰਟਰਨੈਸ਼ਨਲ ਦਾ ਮੈਸੇਜ ਵੀ ਉੱਥੇ ਜੀ ਪਲੇ ਕੀਤਾ ਗਿਆ ਸਕਰੀਨ ਦੇ ਉੱਤੇ ਜੀ, ਤੇ ਉਹਨਾਂ ਦੇ ਜਿਹੜੇ ਡਾਇਰੈਕਟਰਸ ਨੇ ਉਹਨਾਂ ਨੇ ਵੀ ਵਧੀਆ ਢੰਗ ਦੇ ਨਾਲ ਜਿਹੜੀ ਇਸ ਪ੍ਰੋਗਰਾਮ ਦੀ ਸਪੋਰਟ ਕੀਤੀ ਆ ਜੀ। ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਫੈਡ ਸਕੁਆਇਰ ਇੱਥੇ ਇੱਕ ਮੇਨ ਹੈਗੀ ਆ ਜਗ੍ਹਾ, ਜਿਹੜੀ ਸਿਟੀ ਆਫ ਮੈਲਬਰਨ ਆ, ਮੈਲਬਰਨ ਸਿਟੀ ਕਾਉਂਸਿਲ ਦੀ ਸਾਨੂੰ ਇਹਦੇ ਵਿੱਚ ਸਪੋਰਟ ਸੀ ਜੀ। ਜਿਹੜਾ ਕਾਉਂਸਿਲ ਆ ਉਹਨੇ ਵੱਡਾ ਰੋਲ ਪਲੇ ਕੀਤਾ, ਵਿਕਟੋਰੀਅਨ ਪੁਲਿਸ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਨੇ ਬੜੇ ਵਧੀਆ ਢੰਗ ਦੇ ਨਾਲ ਸਾਰੇ ਨੂੰ ਹੈਂਡਲ ਕੀਤਾ, ਤੇ ਵੀ ਹੈਡ ਗੁੱਡ ਰਿਸਪੌਂਸ ਐਂਡ ਗੁੱਡ ਸਪੋਰਟ ਫਰੋਮ ਐਵਰੀ ਕਮਿਊਨਿਟੀ ਜੀ।
ਜੀ ਤਾਂ ਅਜਨਾ ਜੀ ਇਸ ਤੇ ਹੀ ਕਹਿ ਸਕਦੇ ਤੁਹਾਡਾ ਵੀ ਅਸੀਂ ਸ਼ੁਕਰ ਕਰਦੇ ਕਿ ਆਸਟ੍ਰੇਲੀਆ ਦੇ ਵਿੱਚ ਜਿਹੜੇ ਮੈਲਬੋਰਨ ਦੇ ਏਰੀਆ ਦੇ ਜਿਹੜੇ ਸਿੱਖ ਕਮਿਊਨਿਟੀ ਉਹਨਾਂ ਦੇ ਵੀ ਅਸੀਂ ਬਹੁਤ ਸ਼ੁਕਰ ਕਰਦੇ ਕਿ ਜਿਹੜਾ ਸਿੱਖਾਂ ਦੇ ਨਾਲ ਇਸ ਤਰ੍ਹਾਂ ਧੱਕਾ ਹੋਇਆ ਸੀਗਾ ਚਾਹੇ ਜੂਨ 84 ਚਾਹੇ ਨਵੰਬਰ 84 ਚਾਹੇ ਸਿੱਖਾਂ ਦੇ ਫੇਕ ਇਨਕਾਊਂਟਰ ਜਾਂ ਹੁਣ ਤੱਕ ਦੀ ਨਸਲਕੁਸ਼ੀਆਂ ਹੋ ਰਹੀਆਂ ਅਸੀਂ ਇਹਨਾਂ ਮੁੱਦਿਆਂ ਨੂੰ ਅੱਜ ਤੱਕ 30 ਸਾਲ ਬਾਅਦ ਵੀ ਸਾਹਮਣੇ ਲੈ ਕੇ ਆ ਰਹੇ ਬਿਕੋਜ਼ ਵੀ ਨੋ ਵਟ ਹੈਪਨ ਟੂ ਅਸ ਐਂਡ ਅਸੀਂ ਉਸ ਚੀਜ਼ 'ਚ ਚਲੋ ਇਨਸਾਫ ਨਹੀਂ ਤਾਂ ਐਟਲੀਸਟ ਕਿ ਲੋਕਾਂ ਨੂੰ ਅਵੇਅਰਨੈਸ ਲੋਕਾਂ ਦੇ ਵਿੱਚ ਆ ਸਕੇ ਕਿ ਸਾਡੇ ਸਿੱਖਾਂ ਦੇ ਨਾਲ ਇੰਡੀਆ ਦੇ ਵਿੱਚ ਕੀ ਹੋ ਰਿਹਾ ਕਿ ਸਾਨੂੰ ਕਿਸ ਤਰ੍ਹਾਂ ਸਰਪ੍ਰੈਸ ਕਰ ਰਹੀ ਹੈ ਇੰਡੀਅਨ ਗਵਰਨਮੈਂਟ ਸੋ ਥੈਂਕ ਯੂ ਸੋ ਮੱਚ ਕਿ ਤੁਸੀਂ ਇੰਨਾ ਚੰਗਾ ਉਪਰਾਲਾ ਕੀਤਾ ਆਸਟ੍ਰੇਲੀਆ ਦੇ ਵਿੱਚ ਐਂਡ ਅਸੀਂ ਹੁਣ ਬਾਕੀ ਕੁਐਸਚਨਸ ਵੱਲ ਵੱਧਦੇ ਹਾਂ ਜਿਸ ਤਰ੍ਹਾਂ ਜਨੋਹ ਜੀ ਤੁਹਾਡੇ ਗੱਲਾਂ ਤੋਂ ਅੰਦਾਜ਼ਾ ਹੁੰਦਾ ਕਿ ਮੈਲਬੋਰਨ ਦੇ ਏਰੀਆ ਦੇ ਵਿੱਚ ਕਾਫੀ ਸਾਰੇ ਇੰਡੀਆ ਤੋਂ ਪੜ੍ਹਨ ਆਏ ਯੰਗਸਟਰ ਨੇ ਕਾਫੀ ਗਿਣਤੀ ਦੇ ਵਿੱਚ ਨੇ ਅਤੇ ਉਹ ਕਾਫੀ ਖਾਲਿਸਤਾਨ ਦੀ ਆਜ਼ਾਦੀ ਦੇ ਸੰਘਰਸ਼ ਵਿੱਚ ਵੀ ਵਿਸ਼ੇਸ਼ ਦਿਲਚਸਪੀ ਰੱਖਦੇ ਨੇ ਕਿਉਂਕਿ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਉਹ ਕਿਸ ਤਰ੍ਹਾਂ ਪ੍ਰੋਟੈਸਟ ਜਾਂ ਇਸ ਤਰ੍ਹਾਂ ਦੇ ਵਿਖਾਫੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਇਸ ਬਾਰੇ ਤੁਸੀਂ ਕੀ ਜਾਣਕਾਰੀ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਜੀ ਰੀਤ ਕੌਰ ਜੀ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਜਦੋਂ ਐਜੂਕੇਟਿਡ ਪੀਪਲ ਇਕੱਠੇ ਹੁੰਦੇ ਆ ਨਾ ਜੀ ਉਹਦੇ ਨਾਲ ਬੜੀ ਵਧੀਆ ਚੀਜ਼ਾਂ ਸਾਹਮਣੇ ਆਉਂਦੀਆਂ ਅਸੀਂ ਫਰੋਮ ਦ ਡੇ ਵਨ ਜਦੋਂ ਤੋਂ ਅਸੀਂ ਇਹ ਪ੍ਰੋਗਰਾਮ ਆਰਗੇਨਾਈਜ਼ ਕਰਦੇ ਹਾਂ ਜਾਂ ਪਿੱਛੇ ਪ੍ਰੋਟੈਸਟ ਕੀਤੇ ਆ ਜਾਂ ਅਸੀਂ ਮੀਟਿੰਗਸ ਆਰਗੇਨਾਈਜ਼ ਕਰਦੇ ਹਾਂ ਜਾਂ ਇਹ ਜਿਹੜਾ ਵੀ ਅਸੀਂ ਮਾਰਚ ਕੀਤਾ ਜਾਂ ਐਮ ਪੀਜ਼ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਆਪਣੇ ਜਿਹੜੇ ਨੌਜਵਾਨ ਨੇ ਜੀ ਉਹਨਾਂ ਦਾ ਬਹੁਤ ਵਧੀਆ ਰਿਸਪੋਂਸ ਰਹਿੰਦਾ ਆ ਤੇ ਕਾਫੀ ਜ਼ਿਆਦਾ ਉਹ ਜਿਹੜਾ ਆਜ਼ਾਦੀ ਕੌਮ ਦੀ ਆਜ਼ਾਦੀ ਦੇ ਲਈ ਬੜੇ ਵਚਨਬੱਧ ਨੇ ਜਦੋਂ ਵੀ ਅਸੀਂ ਕੋਈ ਪ੍ਰੋਗਰਾਮ ਆਰਗੇਨਾਈਜ਼ ਕਰੀਦਾ ਤੇ ਕਮ ਫਾਰਵਰਡ ਉਹ ਹਮੇਸ਼ਾ ਹੀ ਸਾਡੇ ਤੋਂ ਅੱਗੇ ਸਟੈਪ ਰੱਖਦੇ ਆ ਕਿ ਅਸੀਂ ਇਸ ਕੰਮ ਦੇ ਵਿੱਚ ਯੋਗਦਾਨ ਪਾਈਏ ਸਾਨੂੰ ਇਹ ਬੜੀ ਖੁਸ਼ੀ ਵੀ ਆ ਜੀ ਤੇ ਆਸ ਵੀ ਆ ਮਾਣ ਵੀ ਆ ਨਾਲ ਕਿ ਜਿਹੜੀ ਇੱਥੇ ਦੇ ਨੌਜਵਾਨ ਆ ਉਹ ਇੱਕ ਮੇਜਰ ਰੋਲ ਪਲੇ ਕਰਨਗੇ ਜੀ ਅਗਲੇ ਫਿਊਚਰ ਦੇ ਵਿੱਚ ਕਿਉਂਕਿ ਇੱਥੇ ਜਦੋਂ ਵੀ ਸਾਡੇ ਜਿੰਨੇ ਨੌਜਵਾਨ ਇਕੱਠੇ ਹੁੰਦੇ ਆ ਅਸੀਂ ਜਾਂ ਮੀਟਿੰਗ ਦੀ ਗੱਲ ਵੀ ਕਰੀਏ ਤਾਂ ਉੱਥੇ ਵਧੀਆ ਵਿਚਾਰਾਂ ਸਾਂਝੀਆਂ ਹੁੰਦੀਆਂ ਤੇ ਅਸੀਂ ਇਹ ਵੀ ਵਧੀਆ ਪ੍ਰੋਗਰਾਮ ਅੱਗੇ ਵੀ ਸੋਚ ਰਹੇ ਹਾਂ ਕਿ ਅਸੀਂ ਇੱਦਾਂ ਦੇ ਸਾਰਿਆਂ ਦੀ ਸਪੋਰਟ ਦੇ ਨਾਲ ਵਧੀਆ ਪ੍ਰੋਗਰਾਮ ਕਰੀਏ ਤਾਂ ਕਿ ਕੌਮ ਦੀ ਆਜ਼ਾਦੀ ਦਾ ਜਿਹੜਾ ਸੁਪਨਾ ਹੈ ਉਹ ਹੋਰ ਜ਼ਿਆਦਾ ਕਲੀਅਰ ਹੋ ਸਕੇ ਅਸੀਂ ਦੁਨੀਆ ਦੇ ਲੈਵਲ ਤੇ ਉਹਨੂੰ ਲੈ ਕੇ ਜਾ ਸਕੀਏ ਯੂਐਨ ਤੱਕ ਵਧੀਆ ਢੰਗ ਦੇ ਨਾਲ ਅਪਰੋਚ ਕਰ ਸਕੀਏ ਜਾਂ ਆਸਟ੍ਰੇਲੀਅਨ ਅਥਾਰਟੀਜ਼ ਦੇ ਨਾਲ ਇੰਟਰਨੈਸ਼ਨਲ ਅਥਾਰਟੀਜ਼ ਦੇ ਨਾਲ ਜੀ ਜਨੋਹਾ ਜੀ ਆਈ ਹੈਵ ਵਨ ਮੋਰ ਕੁਐਸਚਨ ਟੂ ਆਸਕ ਯੂ ਜਿਸ ਤਰ੍ਹਾਂ ਅਸੀਂ ਤੁਹਾਡੇ ਵਿਚਾਰ ਜਾਣਨਾ ਚਾਹਾਂਗੇ ਅਗਲੇ ਕੁਐਸਚਨ ਤੇ ਜਿਸ ਤਰ੍ਹਾਂ ਬਹੁਤ ਸਾਰੀਆਂ ਥਾਵਾਂ ਤੇ ਇਹ ਵੇਖਣ ਨੂੰ ਮਿਲਦਾ ਕਿ ਯੰਗ ਜਨਰੇਸ਼ਨ ਤੁਹਾਡੀ ਸਿੱਖ ਸੰਘਰਸ਼ ਦੇ ਵਿੱਚ ਬੜੀ ਦਿਲਚਸਪੀ ਰੱਖਦੀ ਹੈ ਪਰ ਜਿਹੜੇ ਗੁਰਦੁਆਰਿਆਂ ਤੇ ਕਾਬਜ਼ੋਲ ਜਨਰੇਸ਼ਨ ਹੈ ਬਹੁਤ ਪਰ ਕੋਆਪਰੇਟ ਨਹੀਂ ਕਰਦੀ ਸਾਡੇ ਨਾਲ ਇਸ ਦਾ ਤੁਸੀਂ ਕੀ ਕਾਰਨ ਸਮਝਦੇ ਹੋ ਜੀ ਰੀਪਰ ਜੀ ਜਿਹੜਾ ਇੱਥੇ ਅਸੀਂ ਜਿਹੜਾ ਪ੍ਰੋਗਰਾਮ ਕੀਤਾ ਜੀ ਇਸ ਵਿੱਚ ਤਕਰੀਬਨ ਸਾਨੂੰ ਸਾਰੇ ਗੁਰਦੁਆਰਾ ਸਾਹਿਬਾਨਾਂ ਨੇ ਸਪੋਰਟ ਕੀਤੀ ਆ ਕੀ ਹੋ ਰਿਹਾ ਜੀ ਦੁਨੀਆ ਦੇ ਵਿੱਚ ਕਿ ਜਿਹੜਾ ਸੰਘਰਸ਼ਸ਼ੀਲ ਨੌਜਵਾਨ ਨੇ ਜਾਂ ਸੰਘਰਸ਼ਸ਼ੀਲ ਸੋਸਾਇਟੀਜ਼ ਨੇ ਜਾਂ ਆਰਗਨਾਈਜੇਸ਼ਨ ਨੇ ਉਹਨਾਂ ਦਾ ਗੈਪ ਗੁਰਦੁਆਰਾ ਸਾਹਿਬ ਦੇ ਨਾਲ ਕਾਫੀ ਵਧਦਾ ਜਾ ਰਿਹਾ ਹਾਂਜੀ ਤੇ ਜਿਸ ਤਰ੍ਹਾਂ ਰਿਪੋਰਟਸ ਵੀ ਸਾਹਮਣੇ ਆ ਚੁੱਕੀਆਂ ਕਿ ਕਿਸ ਤਰ੍ਹਾਂ ਇੰਡੀਅਨ ਗਵਰਨਮੈਂਟ ਨੇ ਜਾਂ ਏਜੰਸੀਜ਼ ਨੇ ਇਹ ਜਿਹੜੀ ਇਨਫਿਲਟ੍ਰੇਸ਼ਨ ਕੀਤੀ ਆ ਜੀ ਗੁਰਦੁਆਰਾ ਸਾਹਿਬ ਦੀ ਕਮੇਟੀਜ਼ ਦੇ ਵਿੱਚ ਜੀ ਇੱਕ ਸਿਸਟਮ ਦੀ ਇੰਨਾ ਜ਼ਿਆਦਾ ਕਰਪਟ ਹੋ ਚੁੱਕਾ ਦਾ ਹੋਲ ਸਿਸਟਮ ਇਜ਼ ਅੰਡਰ ਸੀਜ ਕਿ ਜਿੰਨੇ ਜਿੰਨੇ ਵੀ ਸਾਡੀਆਂ ਅਥਾਰਟੀਜ਼ ਨੇ ਐਸਜੀਪੀਸੀ ਦੀ ਗੱਲ ਕਰ ਲਈਏ ਇੰਡੀਆ ਦੇ ਗੁਰਦੁਆਰਾ ਦੀ ਗੱਲ ਕਰ ਲਈਏ ਆਸਟ੍ਰੇਲੀਆ ਦੀ ਕਰ ਲਈਏ ਅਮਰੀਕਾ ਦੀ ਕਰ ਲਈਏ ਉੱਥੇ ਜਿਹੜੀ ਕਰਪਸ਼ਨ ਆ ਜੀ ਕਿਉਂਕਿ ਸਿੱਖੀ ਸਿਧਾਂਤਾਂ ਤੋਂ ਅਸੀਂ ਬੜੇ ਦੂਰ ਹੁੰਦੇ ਜਾ ਰਹੇ ਹਾਂ ਤੇ ਮਨ ਦੇ ਵਿੱਚ ਜਿਹੜੀ ਚੌਧਰ ਦੀ ਲਾਲਸਾ ਆ ਉਹ ਅੱਗੇ ਵੱਧਦੀ ਜਾ ਰਹੀ ਆ ਸਿੱਖੀ ਸਿਧਾਂਤਾਂ ਨੂੰ ਪਿੱਛੇ ਛੱਡ ਕੇ ਚੌਧਰ ਦੀ ਲਾਲਸਾ ਅੱਗੇ ਹੋਈ ਜਾ ਰਹੀ ਆ ਤੇ ਉਹ ਉਸ ਚੀਜ਼ ਦੇ ਨਾਲ ਜਿਹੜੀਆਂ ਸਾਡੀ ਵਚਨਬੱਧਤਾ ਸੀ ਸਾਡੀ ਜਿਹੜੀ ਸੋਲੀਡੈਰਿਟੀ ਵਿਦ ਹਿਊਮਨ ਰਾਈਟਸ ਵਿਦ ਕੌਮ ਦੀ ਆਜ਼ਾਦੀ ਜਾਂ ਜਿੰਨੀਆਂ ਵੀ ਇਸ਼ੂਜ਼ ਦੇ ਨਾਲ ਉਹ ਚੀਜ਼ਾਂ ਸਾਡੇ ਜਿਹੜੇ ਪ੍ਰਬੰਧਕ ਆ ਉਹ ਤੋਂ ਦੂਰ ਹੁੰਦੇ ਜਾ ਰਹੇ ਆ ਬਟ ਇੱਕ ਮੈਂ ਇੱਥੇ ਸੁਨੇਹਾ ਵੀ ਦੇਣਾ ਚਾਹੁੰਦਾ ਕਿ ਅਸੀਂ ਆਪ ਵੀ ਜਿੰਨੇ ਵੀ ਸਾਡੇ ਹਿਊਮਨ ਰਾਈਟਸ ਨੂੰ ਕਰਨ ਦੇ ਲਈ ਜਾਂ ਸਿੱਖ ਰਾਈਟਸ ਦੇ ਲਈ ਐਕਟੀਵਿਸਟ ਨੇ ਉਹ ਆਪ ਵੀ ਟਰਾਈ ਕਰਨ ਕਿ ਅਸੀਂ ਕਿਸ ਤਰ੍ਹਾਂ ਉਸ ਗੈਪ ਨੂੰ ਬ੍ਰਿਜ ਕਰ ਸਕੀਏ ਹਾਂਜੀ ਕੋਈ ਮੀਟਿੰਗਸ ਆਰਗੇਨਾਈਜ਼ ਹੋਣ ਜਾਂ ਉਹਨਾਂ ਦੇ ਨਾਲ ਢੰਗ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਆ ਉਹਨੂੰ ਆਈਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰੀਏ ਕਿਉਂਕਿ ਮਿਸਕਨਸੈਪਸ਼ਨਸ ਜੀ ਕਾਫੀ ਨੇ ਆਪਣੀ ਕੌਮ ਦੇ ਵਿੱਚ ਉਹਨਾਂ ਨੂੰ ਅਸੀਂ ਜਦੋਂ ਰਲ ਮਿਲ ਕੇ ਬੈਠਾਂਗੇ ਮੀਟਿੰਗਸ ਕਰਾਂਗੇ ਜਿਹੜੀ ਉਸ ਚੀਜ਼ ਨੂੰ ਸੋਲਵ ਕਰਨ ਦੀ ਕਿਸੇ ਨਾ ਕਿਸੇ ਢੰਗ ਦੇ ਨਾਲ ਅਸੀਂ ਜੇ ਕੋਸ਼ਿਸ਼ ਕਰੀਏ ਤਾਂ ਜੀ ਹੋ ਸਕਦਾ ਹੈ ਇਹ ਬਿਲਕੁਲ ਤੁਹਾਡਾ ਪੁਆਇੰਟ ਰਾਈਟ ਆ ਜੀ ਕਿ ਗੁਰਦੁਆਰਾ ਸਾਹਿਬ ਤੋਂ ਉਹ ਆਵਾਜ਼ ਜਿਸ ਢੰਗ ਦੇ ਨਾਲ ਉੱਠਣੀ ਚਾਹੀਦੀ ਸੀ ਉਹ ਨਹੀਂ ਉੱਠ ਰਹੀ ਤੇ ਉਹਨਾਂ ਦੀ ਸਪੋਰਟ ਵੀ ਕਾਫੀ ਘੱਟ ਆ ਬਟ ਜਿਹੜੀਆਂ ਆਪਣੀਆਂ ਸੋਸਾਇਟੀਜ਼ ਨੇ ਆਪਣੀਆਂ ਆਰਗੇਨਾਈਜੇਸ਼ਨ ਨੇ ਇਹਨਾਂ ਨੂੰ ਵੀ ਥੋੜਾ ਜਿਹਾ ਕੋਈ ਢੰਗ ਤਰੀਕੇ ਕੋਈ ਟ੍ਰੇਨਿੰਗ ਇਸ ਢੰਗ ਦੀ ਹੋਵੇ ਨੈਗੋਸ਼ੀਏਸ਼ਨ ਦੀ ਕੋਈ ਗੱਲਬਾਤ ਅਸੀਂ ਕਰੀਏ ਉਹਨਾਂ ਦੇ ਨਾਲ ਬਹਿ ਕੇ ਪਿਆਰ ਦੇ ਨਾਲ ਮਸਲਾ ਸੁਲਝਾਉਣ ਦੀ ਕੋਸ਼ਿਸ਼ ਕਰੀਏ ਤਾਂ ਕਿ ਏਕਤਾ ਦੇ ਨਾਲ ਜਿਹੜੇ ਕੰਮ ਅੱਗੇ ਵੱਧ ਸਕਣ ਜੀ
हाँ जी, तो आज नोहा जी जिस तरह जो मोदी की आस्ट्रेलिया फेरी हुई सी उस वेले सिख संगत वालों आस्ट्रेलिया दे विच प्रोटेस्ट किया गया सगा, तुहानू की लगता है कि जो इस तरह के प्रोटेस्ट करते इन्हों का कोई फायदा होंदा है? जी जिहड़ा कोई भी प्रोटेस्ट है जी उहदा जी हमेशा ही फायदा हुंदा क्योंकि एक अवेयरनेस कैंपेन हुंदा जदों भी आपां कोई अपने राइट्स की गल करते हैं। हाँ जी जी असीं तकरीबन 10 बंदियां नूं भी इह दसण दे विच कामयाब हो गए ते उहदा आपां नूं बेनीफिट ही हुंदा है जी हमेशा। ये कई बार असीं कोई वड्डे आशा रख लैंदे हाँ, वड्डी असीं सुपने रख लैंदे हाँ भी शायद कोई बहुत वड्डी चेंज हो जानी है, क्योंकि थोड़े थोड़े प्रोटेस्टां दे नाल बहुत वड्डी चेंज तां नहीं हो सकती, हाँ बट जी इन्ना जरूर है कि असीं जिहड़ा जिहड़ा लोकल मीडिया जिस तरह इत्थे जिहड़ा मोदी दा प्रोटेस्ट होया जी सिडनी दे विच मेलबर्न दे विच हाँ जी वो दोनों नूं ही मीडिया ने कवर किया, जिहड़ी आस्ट्रेलिया दी सिडनी मॉर्निंग हैरल्ड आ दा एज आ जां हैरल्ड सन आ, ये जिहड़ियां अखबारां मेन जिहड़ी हरेक लोक तक पहुंच करदियां। ते जी तुहानूं पता कि जिन्ने भी साडे रिटायर्ड पीपल आ जां जिहड़े लोक खबरां दे विच इंटरस्ट रखदे आ वो जी तकरीबन हर खबर दे थ्रू गो थ्रू हुंदे आ, वो जदों हाँ कहिंदे जी आ दिन दिन कई वारी लोक मैं देखे अखबारां हाँ पढ़दे जी आ ते जी उहनां तक साडी जदों इनफॉर्मेशन पहुंचदी आ ते उहनां दे मन दे विच इन्ना कु तां जरूर जांदा कि इह जिहड़े लोक आ इहनां दे नाल धक्का हो रिहा जां जिहड़ी इमेज इंडिया दी अगे आ रही आ वो देयर इज समथिंग हाइडिंग बिहाइंड इट, कुछ ना कुछ उहदे पिछे है ते जी जिहड़ा बिल्कुल साडे तक नहीं पहुंच रिहा। हाँ जी ਤੇ ਜਿਹੜਾ ਅਸੀਂ ਇਹ ਵੀ ਮਾਰਚ ਵੀ ਕੀਤਾ ਹੈ ਜੀ ਉਹਦੀ ਵੀ ਇੱਥੇ ਨੈਸ਼ਨਲ ਨਿਊਜ਼ ਦੇ ਵਿੱਚ ਤਕਰੀਬਨ 2.5 ਮਿੰਟ ਦੀ ਕਵਰੇਜ ਆਈ ਆ ਜੀ, ਉਹਨਾਂ ਨੇ ਜੀ ਇਹਨੂੰ ਐਜ਼ ਏ ਜੈਨੋਸਾਈਡ ਪੋਰਟਰੇ ਕੀਤਾ ਵੀ ਸਿੱਖਾਂ ਦੇ ਨਾਲ ਇਹ ਹੋਇਆ, ਆਹ ਵਾਲੇ MP ਉੱਥੇ ਪਹੁੰਚੇ ਆ ਤੇ ਹਾਂ ਸਾਨੂੰ ਜੀ ਸਪੋਰਟ ਮਿਲ ਰਹੀ ਆ। ਉਸ ਜੀ ਦੇ ਨਾਲ ਜਿਹੜਾ ਬਾਕੀ ਭਾਈਚਾਰਾ ਹੈ ਜੀ ਆਸਟ੍ਰੇਲੀਅਨ ਕਮਿਊਨਿਟੀ ਆ ਉਹਦੇ ਤੱਕ ਵੀ ਇਹ ਇਮੇਜ ਪਹੁੰਚਦੀ ਆ ਕਿ ਇਹ ਜਿਹੜਾ ਭਾਈਚਾਰਾ ਸਟਰੋਂਗਲੀ ਆਪਣੇ ਹੱਕਾਂ ਦੇ ਲਈ ਖੜਾ, ਆਪਣੇ ਹਾਂ ਜੀ ਲੋਕਾਂ ਲਈ ਵੀ ਇਹ ਮੋਟੀਵੇਸ਼ਨ ਦੀ ਗੱਲ ਬਣਦੀ ਆ ਕਿ ਸਾਡੇ ਲਈ ਸਾਡੇ ਪਿੱਛੇ ਲੋਕ ਆ ਕੇ ਖੜ ਰਹੇ ਆ ਤੇ ਜੀ ਅੱਗੇ ਲਈ ਵੀ ਸਾਡੇ ਲਈ ਜਿਹੜੇ ਰਾਹ ਆ ਦਰਵਾਜ਼ੇ ਆ ਉਹ ਖੁੱਲਦੇ ਆ ਕਿ ਅਸੀਂ ਹਾਂ ਇਹ ਮੁੱਦੇ ਅੱਗੇ ਲੈ ਕੇ ਜਾਣੇ ਆ। ਤੇ ਹਾਂ ਜੀ ਜ਼ਰੂਰ ਦੀ ਪ੍ਰੋਟੈਸਟ ਦਾ ਉਸ ਲੈਵਲ ਦੇ ਤਾਂ ਨਹੀਂ ਜਿਸ ਤਰ੍ਹਾਂ ਦੇ ਕਈ ਵਾਰੀ ਸਵਾਲ ਉੱਠਦੇ ਆ, ਬਟ ਜੀ ਇਸ ਲੈਵਲ ਤੇ ਅਵੇਅਰਨੈਸ ਲੈਵਲ ਤੇ ਜ਼ਰੂਰ ਫਾਇਦਾ ਹੁੰਦਾ ਹੈ ਜੀ ਕਿ ਅਸੀਂ ਆਪਣੀ ਜੀ ਗੱਲ ਪਹੁੰਚਾਉਣ ਦੇ ਵਿੱਚ ਕਾਮਯਾਬ ਹੁੰਦੇ ਆ ਜਦੋਂ ਲਾਰਜ ਆਪਣੇ ਪੀਪਲ ਜਾਂ ਲਾਰਜ ਵਿਊਜ਼ ਨੰਬਰ ਦੇ ਵਿੱਚ ਗੈਦਰ ਹਾਂ ਹੁੰਦੇ ਜੀ ਆ। हाँ जी, तो जनोहो जी पंजाब बारे भी असं गलबात करेंगे, पर उस तो पहला जिस तरह तुसी मीडिया नाल काफ़ी देर तो जुड़े हुए हो, आज दे युग विच प्रिंट मीडिया अते इलैक्ट्रो मीडिया दा तुसी की रोल देखते हो? ਜੀ ਰੀਤ ਜੀ ਜਿਹੜਾ ਇਲੈਕਟ੍ਰੋਨਿਕ ਮੀਡੀਆ ਹੈ ਜੀ ਜਾਂ ਅਸੀਂ ਕਹੀਏ ਜਿੱਦਾਂ ਫੇਸਬੁੱਕ ਸੋਸ਼ਲ ਮੀਡੀਆ ਅੱਜ ਕੱਲ੍ਹ ਚੱਲ ਰਿਹਾ ਆ, ਅਸੀਂ ਫੋਰ ਐਗਜ਼ਾਮਪਲ TV 84 ਨੂੰ ਅਸੀਂ ਆਸਟ੍ਰੇਲੀਆ 'ਚ ਬੈਠੇ ਦੇਖ ਰਹੇ ਹਾਂ ਜੀ, ਹਰ ਹਾਂ ਰੋਜ਼ ਜੀ ਇੱਥੇ ਲੋਕ ਜੁੜਦੇ ਆ ਨਾਲ, ਤੇ ਉਹਦੇ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਆ ਜੀ, ਅਵੇਅਰਨੈਸ ਕਿੰਨੀ ਜ਼ਿਆਦਾ ਆਪਣੀ ਕੌਮ ਨੂੰ ਅਸੀਂ ਤੱਕੀ ਕਰਨ ਦੇ ਵਿੱਚ ਕਿੰਨੇ ਬੈਨੀਫੀਸ਼ੀਅਲ ਇਹ ਚੀਜ਼ਾਂ ਹੋ ਰਹੀਆਂ। ਜੀ ਤੇ ਪ੍ਰਿੰਟ ਮੀਡੀਆ ਵੀ ਆਪਣੀ ਜਗ੍ਹਾ ਵੈਲਿਡ ਆ ਜੀ, ਤੇ ਇਸ ਵੇਲੇ ਜਿਹੜੀ ਮੇਰੀ ਆਪਣੀ ਸੋਚਣੀ ਆ ਜੀ ਕਿ ਜਿਹੜਾ ਇਲੈਕਟ੍ਰੋਨਿਕ ਮੀਡੀਆ ਹਾਂ ਜਿਹੜਾ ਜੀ ਕੰਪਿਊਟਰ ਦੇ ਥਰੂ ਅਸੀਂ ਇੰਟਰਨੈਟ ਦੇ ਥਰੂ ਇੱਕ ਦੂਜੇ ਨਾਲ ਜੁੜਦੇ ਹਾਂ ਇੱਕ ਬਹੁਤ ਵੱਡਾ ਰੋਲ ਪਲੇ ਕਰ ਰਿਹਾ ਜੀ, ਕੋਈ ਵੀ ਅਸੀਂ ਇਵੈਂਟ ਰੱਖਦੇ ਹਾਂ ਕੋਈ ਜੀ ਪ੍ਰੋਟੈਸਟ ਰੱਖਦੇ ਹਾਂ ਕੋਈ ਜੀ ਮਾਰਚ ਰੱਖਦੇ ਹਾਂ ਜਾਂ ਕੁਛ ਵੀ ਅਸੀਂ ਕਿਸੇ ਨੂੰ ਗੈਦਰ ਕਰਨਾ ਹਾਂ ਜੀ ਸੈਕਿੰਡ ਦੇ ਵਿੱਚ ਇਨਫੋਰਮੇਸ਼ਨ ਦੂਜੇ ਤੱਕ ਪਹੁੰਚਦੀ ਆ ਜੀ। ਤੇ ਬਾਕੀ ਜਿਹੜੀਆਂ ਜਿਹੜੀਆਂ ਵੀ ਗੱਲਾਂ ਹੁਣ ਜਿਹੜੀਆਂ ਚੀਜ਼ਾਂ ਸਾਨੂੰ ਇੱਥੇ ਆਸਟ੍ਰੇਲੀਆ ਦੇ ਵਿੱਚ ਨਹੀਂ ਸੀ ਮਿਲ ਸਕਦੀਆਂ ਹਾਂ ਜੀ ਉਹ ਅਸੀਂ ਤੁਹਾਨੂੰ ਅਮਰੀਕਾ ਤੋਂ ਇੱਕ ਉਸੇ ਲਾਈਵ ਸਟ੍ਰੀਮਿੰਗ ਦੇ ਥਰੂ ਦੇਖ ਰਹੇ ਹਾਂ ਜੀ, ਤੇ ਇਹ ਚੀਜ਼ਾਂ ਦਾ ਸਾਨੂੰ ਐਜ਼ ਏ ਕੌਮ ਜਦੋਂ ਸਾਡੇ ਕੋਲ ਰਿਸੋਰਸਿਸ ਦੀ ਕਮੀ ਹੋਵੇ ਜਾਂ ਸਾਡੇ ਲੋਕ ਹਲੇ ਯੂਨਾਈਟਿਡ ਐਨੇ ਨਾ ਹੋਣ ਹਾਂ ਉਸ ਜੀ ਚੀਜ਼ ਨੂੰ ਕੱਲੇ ਕੱਲੇ ਬੰਦੇ ਨੂੰ ਮੋਟੀਵੇਟ ਕਰਨ ਲਈ ਉਹਨਾਂ ਤੱਕ ਮੈਸੇਜ ਪਹੁੰਚਾਉਣ ਦੇ ਲਈ ਜੀ ਇੱਕ ਬਹੁਤ ਵੱਡਾ ਇਹ ਜਿਹੜਾ ਜ਼ਰੀਆ ਬਣ ਰਿਹਾ ਜੀ ਹਾਂ ਜੀ ਇਲੈਕਟ੍ਰੋਨਿਕ ਮੀਡੀਆ। ਮੈਂ ਤਾਂ ਇਹ ਕਹਿਣਾ ਚਾਹੂੰਗਾ ਕਿ ਸਭ ਤੋਂ ਜ਼ਿਆਦਾ ਫਾਇਦਾ ਜਿਹੜਾ ਫੇਸਬੁੱਕ ਦਾ ਜਾਂ ਇੰਟਰਨੈਟ ਦਾ ਲਾਈਵ ਸਟ੍ਰੀਮਿੰਗ ਦਾ ਹਾਂ ਜੀ ਸਿੱਖਾਂ ਨੂੰ ਹੀ ਹੋ ਰਿਹਾ ਜੀ, ਕਿਉਂਕਿ ਆਪਣੇ ਕੋਲ ਆਪਣਾ ਘਰ ਆਪਣੇ ਪ੍ਰੋਪਰ ਮੀਡੀਆ ਜਾਂ ਨਾ ਹੋਣ ਦੀ ਕਰਕੇ ਹਾਂ ਜੀ ਤੇ ਜਿਹੜਾ ਬਾਕੀ ਦੇਸ਼ਾਂ ਦੇ ਵਿੱਚ ਉਹ ਜਿਹੜੇ ਮੀਡੀਆ ਜਿੱਦਾਂ ਅਮਰੀਕਾ ਤੋਂ ਜਾਂ ਬਾਕੀ ਦੇਸ਼ਾਂ ਤੋਂ ਜਾਂ ਕੋਈ ਵੀ ਜੀ ਜਿਹੜੀ ਚੀਜ਼ ਕਿਤੇ ਵੀ ਹੁੰਦੀ ਆ ਉਹ ਜੀ ਪ੍ਰੋਪਰਲੀ ਅਸੀਂ ਬਾਕੀਆਂ ਤੱਕ ਪਹੁੰਚਾ ਸਕਦੇ ਹਾਂ ਜੀ। ਜੀ ਬਿਲਕੁਲ, ਤੇ ਜਨੋਹ ਜੀ ਹੁਣ ਅਸੀਂ ਪੰਜਾਬ ਐਂਡ ਇੰਡੀਆ ਬਾਰੇ ਵੀ ਗੱਲਬਾਤ ਕਰਨਾ ਚਾਹਾਂਗੇ। ਦ ਬਿਗੇਸਟ ਪ੍ਰੋਬਲਮ ਰਾਈਟ ਨਾਓ ਦ ਸਿੱਖ ਕੌਮ ਇਜ਼ ਫੇਸਿੰਗ ਰਾਈਟ ਨਾਓ ਐਜ਼ ਆਫ ਰਾਈਟ ਨਾਓ ਇਜ਼ ਦ RSS, ਜਿਸ ਤਰ੍ਹਾਂ RSS ਨੇ ਪੰਜਾਬ ਦੇ ਵਿੱਚ ਉਸ ਵੇਲੇ ਧਾਵਾ ਬੋਲਿਆ ਹੋਇਆ, ਤੇਜ਼ੀ ਨਾਲ ਆਪਣੀਆਂ ਸ਼ਿਖਾਵਾਂ ਫੈਲਾ ਰਹੇ ਨੇ ਤਾਂ ਕਿ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਕਨਵਰਟ ਕੀਤਾ ਜਾਵੇ। ਈਵਨ ਦੋ ਲਾਈਕ ਕਾਫੀ ਏਰੀਆ ਦੇ ਵਿੱਚ ਜਿਸ ਤਰ੍ਹਾਂ ਆਗਰੇ ਦੇ ਵਿੱਚ ਆਲਰੇਡੀ ਉਹਨਾਂ ਨੇ ਮੁਸਲਿਮ ਵਾਲਾਂ ਨੂੰ ਕਨਵਰਟ ਕਰ ਚੁੱਕੇ ਨੇ ਐਂਡ ਈਸਾਈਆਂ ਨੂੰ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਏ ਦਾ ਕ੍ਰਿਸਮਸ ਦੇ ਵਾਂਟ ਟੂ ਕਨਵਰਟ 5000 ਪੀਪਲ, ਆਲ ਦੀ ਜਿਹੜੀਆਂ ਸ਼ਿਖਾਵਾਂ ਬਣ ਰਹੀਆਂ ਨੇ ਕਨਵਰਸ਼ਨ ਹੋ ਰਿਹਾ, ਐਂਡ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ ਰੀਜੀ ਇਟ ਵਾਸ ਆਬਵੀਅਸ ਇਹ ਤਾਂ ਇੱਕ ਜਨਕੇ ਸਿੱਧਾ ਹੀ ਦਿਸ ਰਿਹਾ ਸੀ ਜਦੋਂ ਮੋਦੀ ਵੇਵ ਚੱਲ ਰਹੀ ਸੀ ਜੀ ਜਦੋਂ ਐਡਾ ਵੱਡਾ ਆਰਐਸਐਸ ਦਾ ਲੀਡਰ ਜਾਂ ਇੱਕ ਮੈਂਬਰ ਨੂੰ ਉਹ ਪੋਰਟਰੇ ਕਰ ਰਹੇ ਸੀ ਐਜ਼ ਏ ਪ੍ਰਾਈਮ ਮਿਨਿਸਟਰ ਆਫ ਦਾ ਕੰਟਰੀ ਤਾਂ ਇਹ ਤਾਂ ਆਮ ਦਿਸ ਰਿਹਾ ਸੀ ਕਿ ਇਹ ਚੀਜ਼ਾਂ ਹੋਣਗੀਆਂ ਜਦੋਂ ਤੁਸੀਂ ਇੱਕ ਕੌਮ ਨੂੰ ਜਾਂ ਇੱਕ ਧਰਮ ਨੂੰ ਇੰਨਾ ਜ਼ਿਆਦਾ ਪੁਸ਼ ਕਰਦੇ ਆ ਅੱਗੇ ਲਈ ਤੇ ਉਹ ਜਿਹੜੇ ਆ ਉਹ ਫਿਰ ਟਰਾਈ ਕਰਦੇ ਆ ਕਿ ਅਸੀਂ ਸਾਰਿਆਂ ਨੂੰ ਕਨਵਰਟ ਕਰੀਏ 1984 ਤੋਂ ਪਹਿਲਾਂ ਵੀ ਜਦੋਂ ਸੰਤ ਜਰਨੈਲ ਸਿੰਘ ਹੋਰੀ ਉਹਨਾਂ ਦੀਆਂ ਕੋਈ ਸਪੀਚਸ ਦੇ ਵਿੱਚ ਸੁਣ ਸਕਦੇ ਆ ਕਿ ਉਹ ਡਾਇਰੈਕਟਲੀ ਨਾਰਾ ਲੱਗਦਾ ਸੀ ਕਿ ਅਸੀਂ ਸਿਰਫ ਜਿਹੜੀ ਵੱਧ ਗਿਣਤੀ ਕੌਮ ਆ ਇਹਨੂੰ ਹੀ ਇਹਦਾ ਹੀ ਹਿੰਦੁਸਤਾਨ ਹੈਗਾ ਆ ਤੇ ਬਾਕੀਆਂ ਨੂੰ ਅਸੀਂ ਕਿਸੇ ਨੂੰ ਪਾਕਿਸਤਾਨ ਭੇਜਣ ਦੀ ਗੱਲ ਕਰਦੇ ਸੀ ਕਿਸੇ ਨੂੰ ਕਿਸੇ ਕੱਢਣ ਦੀ ਗੱਲ ਕਰਦੇ ਸੀ ਤੇ ਬਾਕੀ ਜਿਹੜੀਆਂ ਕੌਮਾਂ ਆ ਮਾਇਨੋਰਿਟੀਜ਼ ਆ ਉਹਨਾਂ ਨੂੰ ਹਿਊਮੀਲੇਟ ਕਰਨਾ ਉਹਨਾਂ ਨੂੰ ਉਸ ਦੇਸ਼ ਦੇ ਦੋਖੀ ਬਣਾਉਣਾ ਉਸ ਦੇਸ਼ ਦੇ ਦੁਸ਼ਮਣ ਬਣਾ ਕੇ ਪੇਸ਼ ਕਰਨਾ ਤੇ ਉਹਨਾਂ ਨੂੰ ਡੀਗ੍ਰੇਡ ਕਰਨਾ ਇਹ ਬਹੁਤ ਜਿਹੜਾ ਉੱਥੇ ਦੀ ਪੋਲੀਟਿਕਸ ਦਾ ਕਹਿ ਲਈਏ ਜਾਂ ਉੱਥੇ ਦਾ ਸਿਸਟਮ ਦਾ ਇਹ ਤਰੀਕਾ ਆ ਕਿ ਉਹਨਾਂ ਨੂੰ ਇੰਨਾ ਡੀਗ੍ਰੇਡ ਕਰ ਦਿਓ ਮੁੜ ਕੇ ਫਿਰ ਉਹਨਾਂ ਦੀ ਕਨਵਰਜਨ ਜਿਹੜੀ ਆ ਉਹ ਈਜ਼ੀ ਹੋ ਜਾਵੇ ਤੇ ਜਿਹੜਾ ਇੱਕ ਹੀ ਇੱਕ ਸਾਲ ਤਾਂ ਉਸ ਦੇਸ਼ ਦੇ ਵਿੱਚ ਹੋਵੇ ਕਿਉਂਕਿ ਇੱਕ ਸੁਪਰੀਮੈਸਿਸਟ ਜਿਸ ਤਰ੍ਹਾਂ ਨਾਜ਼ੀ ਗੱਲਬਾਤ ਕਰਦੇ ਸੀ ਉਸੇ ਢੰਗ ਦੇ ਨਾਲ ਇਹ ਜਿਹੜਾ ਵਾਈਪ ਆਊਟ ਕਰਨ ਦੀ ਜਿਹੜੀ ਕੋਸ਼ਿਸ਼ ਚੱਲ ਰਹੀ ਆ ਜੀ ਹੁਣ ਤੁਸੀਂ ਦੇਖ ਰਹੇ ਕਿ ਆਰ ਐਸ ਐਸ ਤੇ ਕਿੰਨੀਆਂ ਜ਼ਿਆਦੀਆਂ ਬ੍ਰਾਂਚਿਸ ਖੁੱਲ ਚੁੱਕੀਆਂ ਜੀ ਪੰਜਾਬ ਦੇ ਵਿੱਚ ਪੰਜਾਬ ਸਿੱਖਾਂ ਦਾ ਘਰ ਆ ਸਿੱਖ ਕੌਮ ਉੱਥੋਂ ਸ਼ੁਰੂ ਹੋਈ ਆ ਗੁਰੂ ਸਾਹਿਬ ਨੇ ਉੱਥੇ ਆਪਣਾ ਪ੍ਰਚਾਰ ਕੀਤਾ ਤੇ ਉੱਥੇ ਘੱਟੋ ਘੱਟ ਉੱਥੇ ਸਿੱਖਾਂ ਦੀ ਜਿਹੜੀ ਆ ਕਹਿ ਲਈਏ ਵੱਧ ਗਿਣਤੀ ਜਾਂ ਸਿੱਖੀ ਦਾ ਜਿਹੜਾ ਪ੍ਰਚਾਰ ਆ ਉਹ ਪ੍ਰੋਪਰ ਢੰਗ ਦੇ ਨਾਲ ਹੋਣਾ ਚਾਹੀਦਾ ਆ ਤੇ ਪਰ ਗਵਰਨਮੈਂਟ ਦੀਆਂ ਇੰਨੀਆਂ ਚਾਲਾਂ ਦੇ ਨਾਲ ਜਾਂ ਆਰ ਐਸ ਐਸ ਦੇ ਜਿੰਨੇ ਉੱਥੇ ਕੰਮਾਂ ਦੇ ਨਾਲ ਇਹ ਚੀਜ਼ਾਂ ਦੀ ਬਹੁਤ ਜ਼ਿਆਦਾ ਜੀ ਘਟਾ ਹੋ ਰਿਹਾ ਤੇ ਪੰਜਾਬ ਦੀ ਸਰਕਾਰ ਵੀ ਆਰ ਐਸ ਐਸ ਦੇ ਨਾਲ ਅਲਾਈਨਡ ਹੋਣ ਕਰਕੇ ਹਾਂਜੀ ਉਹ ਬਹੁਤ ਜ਼ਿਆਦਾ ਹੁਣ ਇਹ ਮੌਕਾ ਹੋ ਚੁੱਕਾ ਆ ਕਿ ਇਹ ਕੌਨਫਲਿਕਟ ਦੀ ਸਿਚੁਏਸ਼ਨ ਆ ਚੁੱਕੀ ਆ ਜੀ ਬਹੁਤ ਜ਼ਿਆਦਾ ਹੁਣ ਮੈਂ ਤਾਂ ਇਹੀ ਪ੍ਰੈਡਿਕਟ ਕਰ ਸਕਦਾ ਇਸ ਤਰ੍ਹਾਂ ਹੀ ਰਿਹਾ ਤੇ ਉੱਥੇ ਕਾਫੀ ਜ਼ਿਆਦਾ ਕੌਨਫਲਿਕਟ ਹੋ ਸਕਦਾ ਜੀ ਸਿੱਖ ਕੌਮ ਕਾਫੀ ਜ਼ਿਆਦਾ ਖਤਰੇ ਚ ਆ ਸਕਦੀ ਆ ਜੀ ਫਿਊਚਰ ਦੇ ਵਿੱਚ ਜੀ ਅਜਨਹਾ ਜੀ ਸਾਡੇ ਕੋਲ 2-3 ਮਿੰਟ ਰਹਿ ਗਏ ਨੇ ਐਟ ਦੀ ਐਂਡ ਆਫ ਲਾਈਕ ਚਾਸ਼ ਜਿਸ ਤਰ੍ਹਾਂ ਮੈਂ ਗੱਲ ਕੀਤੀ ਕਿ ਇਹ ਬਿਗੇਸਟ ਪ੍ਰੋਬਲਮ ਰਾਈਟ ਨਾਓ ਵੀ ਆਰ ਫੇਸਿੰਗ ਬਟ ਦੇ ਆਰ ਸੋ ਮੈਨੀ ਅਦਰ ਪ੍ਰੋਬਲਮ ਜਿਹੜੇ ਪੰਜਾਬ ਦੇ ਵਿੱਚ ਫੇਸ ਕਰ ਰਹੇ ਜਿਸ ਤਰ੍ਹਾਂ ਡਰੱਗਸ ਨੇ ਐਂਡ ਜੋਬਲੈਸ ਪੀਪਲ ਨੇ ਉਹਨਾਂ ਕੋਲ ਕੁਛ ਪ੍ਰੋਬਲਮ ਹੁੰਦੀਆਂ ਪਈਆਂ ਫੈਮਿਲੀ ਦੇ ਵਿੱਚ ਆਪਣੀ ਜ਼ਮੀਨਾਂ ਵੇਚ ਕੇ ਡਰੱਗਸ ਲੈ ਰਹੇ ਨੇ ਸੋ ਜਿਸ ਤਰ੍ਹਾਂ ਆਰ ਐਸ ਐਸ ਇੱਕ ਪਾਸੇ ਆ ਗਈ ਆ ਸਕਾਲਰਸ਼ਿਪ ਦੇ ਸਕੀਮ ਤਹਿਤ ਉਹ ਲੋਕਾਂ ਨੂੰ ਆਪਣੇ ਵੱਲ ਕਨਵਰਟ ਕਰਨ ਦੀ ਕੋਸ਼ਿਸ਼ ਕਰ ਰਹੀ ਇਸ ਵੇਲੇ ਕਿਉਂਕਿ ਐਜ਼ ਯੂ ਸਰ ਕਿ ਆਪਣੀ ਜਿਹੜੀ ਪੰਜਾਬ ਦੀ ਗਵਰਨਮੈਂਟ ਉਹ ਵੀ ਆਰ ਐਸ ਐਸ ਨਾਲ ਜੁੜੀ ਹੋਈ ਐਸੀ ਸਿੱਖ ਕੌਮ ਨੂੰ ਕਿਸ ਤਰ੍ਹਾਂ ਬਚਾ ਸਕਦੇ ਹਾਂ ਤੁਸੀਂ ਸਿੱਖ ਕੌਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿਸ ਤਰ੍ਹਾਂ ਬਚਾ ਸਕਦੇ ਹਾਂ ਅਸੀਂ ਬਾਹਰਲੀਆਂ ਸਿੱਖ ਸੰਗਤਾਂ ਇਸ ਬਾਰੇ ਤੁਸੀਂ 2-3 ਮਿੰਟ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰੋ ਹਾਂਜੀ ਰੀਤ ਜੀ ਇਹ ਤਾਂ ਸਾਡੀਆਂ ਜਾਨੀ ਕਿ ਸਿੱਖ ਕੌਮ ਨੂੰ ਇੱਕ ਪ੍ਰੋਬਲਮਾਂ ਜਿਹੜੀਆਂ ਪੇਸ਼ ਆ ਰਹੀਆਂ ਐਜ਼ ਏ ਰਿਲੀਜਨ ਕਹਿ ਲਈਏ ਪਰ ਜਿਹੜੀ ਇੱਕ ਵੱਡੀ ਪ੍ਰੋਬਲਮ ਜਿਹੜੀ ਹੁਣ ਇਸ ਵੇਲੇ ਪੇਸ਼ ਆ ਰਹੀ ਆ ਕਿ ਜਿਹੜੇ ਪੰਜਾਬ ਦੇ ਪਾਣੀ ਕੱਟ ਆਫ ਕੀਤੇ ਗਏ ਆ ਜਦੋਂ ਪੰਜਾਬ ਦੇ ਪਾਣੀਆਂ ਦੇ ਮੋਰਚੇ ਲੱਗੇ ਆ ਇਹ ਚੀਜ਼ ਜਿਹੜੀ ਆ ਹੁਣ ਹਾਈਲੀ ਵਿਜੀਬਲ ਆ ਜੇ ਤੁਸੀਂ ਜਾ ਕੇ ਦੇਖੋਗੇ ਘਰਾਂ ਦੇ ਨਲਕਿਆਂ ਦੇ ਵਿੱਚ ਪਾਣੀ ਨਹੀਂ ਆ ਰਿਹਾ ਜੀ ਮੈਂ ਆਪ ਜਦੋਂ ਉੱਥੇ ਸੀ ਤੇ ਅਸੀਂ ਆਪਣੇ ਘਰ ਦੇ ਨਲਕੇ ਚੋਂ ਪਾਣੀ ਆਪ ਪੀਂਦੇ ਸੀ ਬਟ ਉੱਥੇ ਹੁਣ ਆ ਨਹੀਂ ਰਿਹਾ ਤੇ ਇਹ ਇੱਕ ਬੜੀ ਵੱਡੀ ਗੱਲ ਆ ਕਿ ਨੀਅਰਲੀ ਅਗਲੇ 30 ਸਾਲਾਂ ਦੇ ਵਿੱਚ ਮੈਨੂੰ ਨੀ ਲੱਗਦਾ ਕਿ ਉੱਥੇ ਪਾਣੀ ਜਿਹੜਾ ਪੀਣ ਵਾਲਾ ਬਚੂਗਾ ਤੇ ਇਟ ਬਿਗ ਜੈਨੋਸਾਈਡ ਇਹ ਬਹੁਤ ਵੱਡਾ ਜਾਨੀ ਕਿ ਲੋਕਾਂ ਦੀ ਨਸਲ ਕੁਸ਼ੀ ਆ ਕਿ ਉੱਥੇ ਜੇ ਪਾਣੀ ਨੀ ਅਵੇਲੇਬਲ ਹੋਊਗਾ ਕ੍ਰੋਪ ਕਿਸ ਤਰ੍ਹਾਂ ਹੋਣਗੀਆਂ ਬੰਦੇ ਕਿਸ ਤਰ੍ਹਾਂ ਉੱਥੇ ਜੀਣਗੇ ਤੇ ਨਾਲ ਨਾਲ ਜਿਹੜਾ ਡਰੱਗਸ ਦਾ ਇਸ਼ੂ ਹੋਇਆ ਆਰ ਐਸ ਐਸ ਦੇ ਅਟੈਕਸ ਦਾ ਇਸ਼ੂ ਆ ਸਿੱਖ ਕੌਮ ਦੀ ਆਈਡੈਂਟੀ ਦਾ ਇਸ਼ੂ ਆ 25-20 ਧਾਰਾ ਦਾ ਇਸ਼ੂ ਆ ਤੇ ਸਾਰੀਆਂ ਜਿਹੜੀਆਂ ਐਜ਼ ਏ ਹੋਲ ਅਸੀਂ ਦੇਖ ਲਈਏ ਇਟ ਬਿਗ ਬਿਗ ਜੈਨੋਸਾਈਡ ਆਫ ਸਿਚੁਏਸ਼ਨ ਜਿਹੜੀਆਂ ਮੈਂ ਐਂਡ ਦੇ ਵਿੱਚ ਇਹੀ ਸੁਨੇਹਾ ਦੇਣਾ ਚਾਹੂੰਗਾ ਜੀ ਕਿ ਸਿੱਖ ਕੌਮ ਜਿਹੜੀ ਬਾਹਰ ਵੱਸਦੀ ਹੈ ਇਸ ਤੋਂ ਸਾਰਿਆਂ ਨੂੰ ਆਪਾਂ ਨੂੰ ਆਸਾ ਆ ਅਸੀਂ ਇੱਕ ਦੂਜੇ ਦੇ ਨਾਲ ਕਮਿਊਨੀਕੇਟ ਕਰੀਏ ਤੇ ਆਸਟ੍ਰੇਲੀਅਨ ਲੈਵਲ ਤੇ ਅਸੀਂ ਟਰਾਈ ਕਰ ਰਹੇ ਹਾਂ ਕਿ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਗੁਰਦੁਆਰਾ ਸਾਹਿਬਾਨਾਂ ਨੂੰ ਇਕੱਠੇ ਕਰਕੇ ਅਸੀਂ ਕੌਮ ਦੀ ਗੱਲ ਕਰ ਸਕੀਏ ਜਿਸ ਤਰ੍ਹਾਂ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਕੀਤਾ ਤੇ ਜਿਹੜੇ ਬਾਕੀ ਸ਼ਹਿਰਾਂ ਦੇ ਵਿੱਚ ਬਾਕੀ ਨੇਸ਼ਨਸ ਦੇ ਵਿੱਚ ਅਮੈਰੀਕਾ ਕੈਨੇਡਾ ਯੂਕੇ ਜਿੰਨੇ ਵੀ ਸਿੱਖ ਬੈਠੇ ਨੇ ਉਹ ਟਰਾਈ ਕਰਨਗੇ ਇੱਕ ਦੂਜੇ ਨਾਲ ਵੈਰ ਵਿਰੋਧ ਮਿਟਾ ਕੇ ਜਦੋਂ ਤੁਹਾਡੇ ਐਗਜ਼ਿਸਟੈਂਸ ਤੇ ਹੀ ਸਵਾਲ ਉੱਠ ਜਾਣ ਜਦੋਂ ਤੁਹਾਡੀ ਐਗਜ਼ਿਸਟੈਂਸ ਤੇ ਹੀ ਸਾਰਾ ਕੁਝ ਹੋ ਜਾਵੇ ਕਿ ਅਸੀਂ ਹੁਣ ਬਚਣ ਦੇ ਆਸਾਰ ਬਹੁਤ ਘੱਟ ਦਿਸਣ ਤੇ ਉਹ ਸਾਨੂੰ ਫਿਰ ਆਪਣੇ ਜਿਹੜੇ ਵੈਰ ਵਿਰੋਧ ਆ ਉਹ ਭੁੱਲ ਜਾਣਾ ਚਾਹੀਦਾ ਤੇ ਕੁਝ ਇੱਦਾਂ ਦੀ ਕੁਝ ਟ੍ਰੇਨਿੰਗ ਹੋਵੇ ਕੁਝ ਇੱਦਾਂ ਦੀਆਂ ਨੈਗੋਸੀਏਸ਼ਨ ਹੋਣ ਕਿ ਅਸੀਂ ਕੁਝ ਨਾ ਕੁਝ ਕੌਮ ਦੇ ਲਈ ਪੋਜ਼ਿਟਿਵ ਤਰੀਕੇ ਨਾਲ ਕਰ ਸਕੀਏ ਜੀ ਕੁਝ ਨਾ ਕੁਝ ਅਸੀਂ ਪੰਜਾਬ ਦੇ ਲਈ
ਕੰਟਰੀਬਿਊਟ ਕਰ ਸਕੀਏ। ਜੇ ਸਾਡੀ ਆਵਾਜ਼ ਸਟਰੋਂਗ ਹੋਊਗੀ, ਇੱਕ ਯੂਨਾਈਟਿਡ ਆਵਾਜ਼ ਬਾਹਰਲੇ ਦੇਸ਼ਾਂ ਤੋਂ, ਜਿੰਨੇ ਅਸੀਂ 1 million ਸਿੱਖਸ ਨੀਅਰਲੀ ਮੋਰ ਦੈਨ ਦੈਟ ਸੋਰੀ ਇਹ ਮੇਰਾ ਫਿਗਰ ਗਲਤ ਆ, ਤੇ ਉਹ ਜੇ ਅਸੀਂ ਇਕੱਠੇ ਹੋ ਕੇ ਇੱਕ ਆਵਾਜ਼ ਉਠਾਵਾਂਗੇ ਜੀ, ਤਾਂ ਫਿਰ ਸਰਕਾਰਾਂ ਦੇ ਕੰਨਾਂ ਤੱਕ ਵੀ ਜਾਊਗੀ। ਤੇ ਅਸੀਂ ਜੇ ਉਸ ਰਿਸੋਰਸਿਸ ਨੂੰ ਪੂਲ ਕਰਕੇ ਵੀ ਜੇ ਆਪ ਵੀ ਚੇਂਜ ਕਰਨਾ ਚਾਹੀਏ, ਆਪ ਵੀ ਬਹੁਤ ਕੁਛ ਜਿਹੜਾ ਚੇਂਜ ਕਰ ਸਕਦੇ ਹਾਂ ਜੀ। ਇਹੀ ਮੇਰਾ ਸੁਨੇਹਾ ਹੈ ਕਿ ਏਕਤਾ ਰੱਖੀਏ, ਆਪਣੇ ਵੈਰ ਵਿਰੋਧ ਮਿਟਾਈਏ, ਤੇ ਇਕੱਠੇ ਹੋ ਕੇ ਕੰਮ ਕਰਕੇ ਜੀ ਪੋਜ਼ਿਟਿਵ ਤਰੀਕੇ ਦੇ ਨਾਲ ਅੱਗੇ ਚੱਲੀਏ, ਨੈਗੇਟਿਵਿਟੀ ਨੂੰ ਖਤਮ ਕਰੀਏ। ਤੇ ਇਸ ਨਾਲ ਜਨੋਹ ਜੀ ਅਸੀਂ ਇਹ ਵੀ ਕਹਿਣਾ ਚਾਹਾਂਗੇ, ਜਿਸ ਤਰ੍ਹਾਂ ਸਿੱਖਸ ਫੋਰ ਜਸਟਿਸ ਵੱਲੋਂ ਪਟੀਸ਼ਨ ਬਾਹਰ ਕੱਢੀ ਗਈ ਹੈ, ਜਿਹੜੀ ਕਿ ਪ੍ਰੈਜ਼ੀਡੈਂਟ ਓਬਾਮਾ ਨੂੰ ਜਾਏਗੀ ਬਾਈ December 31st, ਜਿਹਦੇ ਉੱਪਰ 1 lakh ਲੋਕਾਂ ਨੇ ਸਾਈਨ ਚਾਹੀਦੇ ਸੀ। ਅਸੀਂ ਚਾਹਾਂਗੇ ਕਿ ਤੁਸੀਂ ਵੀ ਆਪਣੇ ਦਰਸ਼ਕਾਂ ਨੂੰ, ਤੁਸੀਂ ਵੀ ਆਪਣੀ ਸਿੱਖ ਕੌਮ ਜਿਹੜੀ ਉੱਥੇ ਆਸਟ੍ਰੇਲੀਆ ਦੇ ਵਿੱਚ ਵੱਸਦੀ ਹੈ, ਉਹਨਾਂ ਨੂੰ ਵੀ ਇਸ ਬਾਰੇ ਅਵੇਅਰਨੈਸ ਕਰਵਾਓ ਕਿ ਉਹ ਵੀ ਆਨਲਾਈਨ 'ਤੇ ਜਾ ਕੇ ਇਸ ਚੀਜ਼ 'ਤੇ ਸਾਈਨ ਕਰਨ, ਤਾਂ ਕਿ ਅਸੀਂ ਜਲਦ ਤੋਂ ਜਲਦ ਸਾਈਨ ਇਹ ਪਟੀਸ਼ਨ ਜਿਹੜੀ ਆ ਓਬਾਮਾ ਦੇ ਸਾਹਮਣੇ ਰੱਖੀਏ। ਐਂਡ ਥੈਂਕ ਯੂ ਸੋ ਮੱਚ ਫੋਰ ਯੋਰ ਟਾਈਮ ਕਿ ਤੁਸੀਂ ਇਹਨਾਂ ਮੁੱਦਿਆਂ ਦੇ ਉੱਪਰ ਆਪਣੇ ਵਿਚਾਰ ਸਾਂਝੇ ਕੀਤੇ, ਔਰ ਆਸਟ੍ਰੇਲੀਆ ਮੈਲਬੋਰਨ ਦੇ ਵਿੱਚ ਜਿਹੜਾ ਵਿਖਾਵਾ ਹੋਇਆ ਸੀ ਉਸ ਬਾਰੇ ਵੀ ਸਾਨੂੰ ਜਾਣਕਾਰੀ ਦਿੱਤੀ। ਅਸੀਂ ਚਾਹਾਂਗੇ ਕਿ ਸਮੇਂ ਸਮੇਂ ਤੁਸੀਂ ਇਸੇ ਤਰ੍ਹਾਂ ਸਾਡੇ ਦਰਸ਼ਕਾਂ ਦੇ ਫਿਰ ਤੋਂ ਰੂਬਰੂ ਹੁੰਦੇ ਰਹੋ। ਪਰ ਹੁਣ ਅਜਨੋਹਾ ਜੀ ਅਸੀਂ ਤੁਹਾਡੇ ਕੋਲ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਥੈਂਕ ਯੂ। ਤੇ ਵਿਊਅਰਸ, ਇਸ ਦੇ ਨਾਲ ਅਸੀਂ ਤੁਹਾਡੇ ਕੋਲ ਇਜਾਜ਼ਤ ਲੈਂਦੇ ਹਾਂ। ਮੰਡੇ ਨੂੰ ਮਿਲਾਂਗੇ ਸੇਮ ਟਾਈਮ ਸੇਮ ਸ਼ੋਅ 'ਤੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।